टमाटर फंस बेचन निकालोगे बानिया डानिया को, चाहे वो देश की जी घट गिनतियां वास्ते जो खतरे की घंटी वज रही है मुसलमान से ईसाइया वास्ते उदी गल हो, चाहे वह मतलब जेडे समाजिक ताना बाणा है वह तोड़ के एक डिक्टेटरशिप वाली गल जी है रूलिंग पार्टी की उदी गल देखनी हो, जिस तरह ईडी ते सीबीआई दे छापे नाल विरोधी पक्ष नूं डराया जा रहा धमकाया जा रहा है और करप्शन जी जिदा रौला पाया जा रहा है परिवारवादी का रौला पाया जा रहा, अज बीजेपी पूरी करप्शन है पूरा परिवारवाद है। सो गुजरात के लोगों ने इन्ना समा हंडाण के बावजूद जो उन्हें बीजेपी को वोटा पाईया है तो उन्होंने अपनी समझदारी आप ही इस गल कल दोबारा सोचेंगे, पर घट्टो घट्ट गल पक्की है कि आम आदमी पार्टी जी बड़े शोर शराबे गुजरात गई सी और जिन्होंने पंजाब वाले ने खास तौर पर पंजाब के साधन स्रोत आर्थिक स्रोत भी मनुखी स्रोत भी उत्थे जाके झोक दिता से पंजाब ने दाते लाता से, पंजाब कानून व्यवस्था की माड़ी हालत सी, पंजाब की आर्थिकता की माड़ी हालत सी, पंजाब 3-3.5 लाख करोड़ का करजाई है, पर इन्होंने सैकड़े करोड़ के इश्तहार गुजरात चोणां वास्ते केजरीवाल नूं प्रधानमंत्री बनाने के चक्कर च केजरीवाल दीआं जो सियासी आकांक्षावां सीगीआं उह पूरीआं करन दे चक्कर च इन्होंने पंजाब दे फूके हैगे आ, उहदे वास्ते भगवंत मान पंजाब दे लोकां नूं जवाब दे हैगा आ। ते हुण जिहड़ा कल तक रौला पाते सीगे कि कल दे रिजल्ट देखियो, हुण भगवंत मान नूं जवाब देना चाहीदा पंजाब दे लोकां नूं कि पंजाब दा पैसा इन्हां ने क्यों तबाह कीता गुजरात ते हिमाचल दीआं चोणां वास्ते, क्यों पंजाब दे हितां दी कुर्बानी देके इन्हां ने केजरीवाल दे हित पाले आ, इन्हां दी वफादारी पंजाब नाल घट हैगी आ केजरीवाल नाल ज्यादा। हिमाचल कांग्रेस ने खाता खोलिया सरकार बनी है, बहुत वधिया गल हुई है, जो बीजेपी का नक भजना चाहिए है, बीजेपी का मोड़ा पैना चाहिए है, मैं नहीं कहता कांग्रेस दुध धोती है, पर अज के मुकाबले जी भाजपा की जो तानाशाही हैगी है जो लोगों धर्म के आधार से खास तौर पर घट गिनतियां खिलाफ जो नजरिया है जो दलतों खिलाफ नजरिया है उसके खिलाफ उसके मुकाबले कांग्रेस जी है आना एक शुभ शगन है भारतीय सियासत वास्ते। दिल्ली च एमसी इलेक्शन 140 आप नूं ते 134 तहत किया इन्होंने, इन्होंने पूरा जी आर एस एस में पहला कई बार जिक्र किया कि आर एस एस की कोशिश यह हैगी है कि जो रूलिंग स्पेस है सत्ता पक्ष है वह भी हिंदू विचारधारा वाले को रवे, जरा विपक्ष है अपोजिशन स्पेस है वह भी हिंदू विचारधारा के पक्ष रवे। जे आप देखिए ध्यान तो हिंदुस्तान च दो पार्टियां है जिन्हों के केंद्रीय नारे भारत माता की जय से बंदे मातरम है, एक आम आदमी पार्टी है एक भाजपा हैगी है, भाजपा बड़ा भाई है ये छोटा भाई है, राम वाले हनुमान वाले है, हिंदू तो भी झंडे दोनों पैरोकार है, मिलकर गेम खेडते हैं, मकसद एक एक है कि जरा सैकुलर नरेटिव है सैकुलर वृतांत है लोगों का धर्म पक्षता का वृतांत है राजा के अधिकारों का वृतांत है फैडरलिज्म का वृतांत है जम्मू ममता पिछे जावे स्टालिन पिछे जावे और जिहड़ा एक हिंदू तवीर वृतांत हैगा हिंदू राष्ट्र सृजन का जो वृतांत है वह अगे आवे, चाहे मुख रूप विच आज भाजपा अगे लिया रही है चाहे उहदा छोटा जिहड़ा छोटा मोदी हैगा केजरीवाल लेके आ रहा, कदी तां कहिंदा कि नोटां ते लक्ष्मी दी ते गणेश दी तस्वीर होनी चाहीदी है, कदी उह होर इदां दे हिंदू तवी बयान है हिंदू तवी झंडे नूं अगे करन बयान उह अक्सर दिंदा रहिंदा हैगा। सो इह दोनों इक्को थैली चट्टे बट्टे हैगे ते जमहूरीयत दे खिलाफ हैगे तरुण पक्षता के खिलाफ है, राज्यां के खिलाफ है, जिहड़ा भारतीय जिहड़ी लोकां दी सुरता हैगी है उहदे खिलाफ है दोनों पार्टी। कैप्टन अमरिंदर सिंह काफी लंबी जिम्मेवारी मिली है बीजेपी तो किस तरह पंजाब वाली जिम्मेवारी है, पंजाब का राजा रहा है स्टेट का राजा रहा है उत्ते कार्यकारिणी लै रहेगा जिम्मेवारी है, कद कटाया बहुत सारा खूंजे लाया इन बैठा आराम सियाणा बंदा मौज करे उत्थे बीजेपी फर्क इलेक्शन कोई फर्क नहीं पड़ना पंजाब का करूरा नहीं मिलता बीजेपी पंजाब बीजेपी लिया के कभी लैके आ ही नहीं सकती पंजाब ने पंजाबी की तबीयत हो रहा है साडा करैक्टर हो रहा है बीजेपी का करैक्टर हो रहा है, पंजाब तो घट गिनती राखी करने वाला सूबा है, पंजाब तो हिंदू जो गुप्ता गुरु तेग बहादुर ने जी कुर्बानी दिती हैगी है थोड़ी कोई हिंदुआ की गल सी तेरी धार्मिक आजादी सी किसी वर्ग की उसके वास्ते कुर्बानी दिती सी, पंजाब तो रखक हैगा घट गिनतियां का रखक हैगा धार्मिक आजादियां का, यह जी बीजेपी है जिहदा बन गया मैंबर यह हैगी है कुचलन वाली धार्मिक आजादियां भी घट गिनतियां भी ਕੈਪਟਨ ਸਾਹਿਬ ਨੇ ਬੀਜੇਪੀ ਬਣ ਗੱਲ ਲਈ ਮਹਾਰਾਣੀ ਪ੍ਰੀਤ ਕੋਲ ਹਜੇ ਵੀ ਕਾਂਗਰਸ ਦੇ ਐਮਪੀ ਤੋਂ ਉਹ ਤਾਂ ਮੌਕਾ ਪ੍ਰਸਤੀ ਹੈ ਜੀ ਮਹਾਰਾਣੀ ਦੀ ਮੌਕਾ ਪ੍ਰਸਤੀ ਹੈਗੀ ਕਰਨ ਦੇ ਇਹ ਟੱਬਰ ਨਾ ਸ਼ੁਰੂ ਡਰਾਮੇ ਕਰਦਾ ਰਿਹਾ ਐਮ ਸਾਹਿਬ ਦਾ ਅਬਦਾਲੀ ਵੇਲੇ ਵੀ ਨਹੀਂ ਸਮਝੌਤਾ ਕੀਤਾ ਅੰਗਰੇਜ਼ਾਂ ਵੇਲੇ ਸਮਝੌਤਾ ਕੀਤਾ ਫਿਰ ਕਾਂਗਰਸ ਨੂੰ ਸਮਝੌਤਾ ਕੀਤਾ ਹੁਣ ਇਹ ਭਾਜਪਾ ਸਮਝੌਤਾ ਇਹਨਾਂ ਨੇ ਆਪਣਾ ਫਾਇਦਾ ਦੇਖਣਾ ਵੀ ਕਿਵੇਂ ਈਡੀ ਦੇ ਕੇਸਾਂ ਨੂੰ ਬਚਣਾ ਹੈਗਾ ਕਿਵੇਂ ਰਿਸ਼ਵਤ ਦੇ ਕੇਸਾਂ ਨੂੰ ਬਚਣਾ ਕਿਵੇਂ ਜੇਲ੍ਹ ਨਹੀਂ ਜਾਣਾ ਹੈਗਾ ਕਿਵੇਂ ਬਾਹਰਲੇ ਇੱਕ ਵਿਦੇਸ਼ੀ ਨਾਗਰਿਕ ਨੂੰ 3 ਸਾਲ ਆਪਣੇ ਮਹਿਲ ਚ ਰੱਖਣਾ ਹੈਗਾ ਇਹ ਸਾਰਾ ਆਪਣੀ ਪਰਸਨਲ
ਫਾਇਦਿਆਂ ਵਾਸਤੇ ਕਰਦੇ ਨੇ, ਇਹਦਾ ਨਾ ਪੰਜਾਬ ਨਾਲ ਕੋਈ ਹਿੱਤਾ ਹੈਗਾ, ਨਾ ਦੇਸ਼ ਨਾਲ, ਨਾ ਲੋਕਾਂ ਨਾਲ। ਪਰ ਅਮਰਿੰਦਰ ਨੋਟਿਸ ਵੀ ਜਾਈਡੀ ਜਾਂ ਸਤਰੀ ਨੂੰ ਭੇਜੇਗਾ ਬੜਾ ਅਮਰਿੰਦਰ ਸਾਹਿਬ ਨੂੰ, ਕਿਸ ਤਰ੍ਹਾਂ ਏਡੀ ਦੇ ਲਈ ਇਹ ਚਲਦੇ ਪਏ ਆ। ਇਹ ਤਾਂ ਕਾਂਗਰਸ ਨੇ ਜੋ ਦੇਖੋ ਜੋ ਕਾਂਗਰਸ ਜਿੱਥੇ ਅਕਾਲੀ ਛੱਡ ਕੇ ਗਏ ਸੀ ਕਰਪਸ਼ਨ ਨੂੰ, ਉਸ ਤੋਂ ਅੱਗੇ ਕਾਂਗਰਸ ਨੇ ਕਰਪਸ਼ਨ ਤੋਰੀ ਹੈ। ਲੋਕਾਂ ਨੂੰ ਆਸ ਸੀ ਕਿ ਰਾਜਾ ਆਊਗਾ ਤੇ ਕਰਪਸ਼ਨ ਠੱਲ ਪਊਗੀ, ਨਸ਼ਿਆਂ ਨੂੰ ਠੱਲ ਪਊਗੀ, ਮਾਫੀਆ ਨੂੰ ਠੱਲ ਪਊਗੀ, ਬੇਅਦਬੀ ਵਾਲੇ ਫੜੇ ਜਾਣਗੇ। ਪਰ ਕੈਪਟਨ ਨੇ ਕੁਛ ਵੀ ਨਹੀਂ ਕੀਤਾ, ਇਹਨਾਂ ਉਲਟਾ ਸਗੋਂ ਜਿੱਥੇ ਅਕਾਲੀ ਮਾਫੀਆ ਛੱਡ ਕੇ ਗਏ ਸੀਗੇ, ਚਾਹੇ ਸ਼ਰਾਬ ਮਾਫੀਆ, ਚਾਹੇ ਖੂਹ ਮਾਫੀਆ, ਚਾਹੇ ਨਸ਼ਾ ਮਾਫੀਆ, ਚਾਹੇ ਉਹ ਦੂਜੇ ਮਾਫੀਆ ਟਰਾਂਸਪੋਰਟ ਮਾਫੀਆ ਸੀਗਾ, ਉਹਨੂੰ ਅੱਗੇ ਵਧਾਇਆ ਨਾ ਕਿ ਉਹਨੂੰ ਕੰਮ। ਪੰਜਾਬ ਸਰਕਾਰ ਨੇ ਇੱਕ ਨਵਾਂ ਐਕਸ਼ਨ ਕੀਤਾ, ਜੇ ਕੋਈ ਪੈਲਸ ਤੋਂ ਵਿਆਹ ਤੋਂ ਦਾਰੂ ਪੀ ਕੇ ਬਾਹਰ ਨਿਕਲਣਾ ਤਾਂ ਚਲਾਨ ਕੱਟੇ ਹੋ ਨਾਲ ਦੀ। ਬਿਲਕੁਲ ਹਾਸੋਹੀਣੀਆਂ ਗੱਲਾਂ, ਬੇਵਕੂਫੀ ਵਾਲੀਆਂ ਗੱਲਾਂ ਹੈਗੀਆਂ, ਇਹਦਾ ਕੋਈ ਸਰਕਾਰ ਵੀ ਨਹੀਂ ਕਰਦੀ ਕਿ ਮੈਰਿਜ ਪਹਿਲਾਂ ਇੱਕੋ ਥੈਲੀ ਚੱਟੇ ਬੱਟੇ ਹੈਗੇ ਤੇ ਜਮਹੂਰੀਅਤ ਦੇ ਖਿਲਾਫ ਹੈਗੇ, ਤਰਨ ਪਖਤਾ ਦੇ ਖਿਲਾਫ ਹੈਗੇ ਆ, ਰਾਜਾਂ ਦੇ ਖਿਲਾਫ ਹੈਗੇ ਆ, ਤੇ ਜਿਹੜਾ ਭਾਰਤੀ ਜਿਹੜੀ ਲੋਕਾਂ ਦੀ ਸੁਰਤਾ ਹੈਗੀ ਆ ਉਹਦੇ ਖਿਲਾਫ ਹੈਗੇ ਦੋਨੇ ਪਾਰਟੀ। ਕੈਪਟਨ ਅਮਰਿੰਦਰ ਸਿੰਘ ਨੂੰ ਕਾਫੀ ਲੰਬੀ ਜ਼ਿੰਮੇਵਾਰੀ ਮਿਲੀ ਹੈ ਬੀਜੇਪੀ ਤੋਂ, ਕਿਸ ਤਰ੍ਹਾਂ ਦੇ ਪੰਜਾਬ ਦੀ ਜ਼ਿੰਮੇਵਾਰੀ ਹੈ? ਇਹ ਪੰਜਾਬ ਦਾ ਰਾਜਾ ਰਿਹਾ ਹੈਗਾ, ਸਟੇਟ ਦਾ ਰਾਜਾ ਰਿਹਾ ਹੈਗਾ, ਉੱਥੇ ਕਾਰਜਕਾਰਨੀ ਲੈ ਰਹੇਗਾ ਜ਼ਿੰਮੇਵਾਰੀ ਹੈ, ਤਾਂ ਕੱਦ ਘਟਾਇਆ ਬਹੁਤ ਸਾਰਾ, ਖੂੰਜੇ ਲਾਇਆ ਇਹਨੂੰ, ਬੈਠਾ ਦੇ ਰਾਮ ਨੂੰ ਸਿਆਣਾ ਬੰਦਾ ਮੌਜ ਕਰੇ ਉੱਥੇ। ਪੰਜਾਬ ਚ ਬੀਜੇਪੀ ਨੂੰ ਫਰਕ ਪਊ ਨਾ ਇਲੈਕਸ਼ਨ ਚ? ਕੋਈ ਫਰਕ ਨਹੀਂ ਪੈਣਾ, ਪੰਜਾਬ ਦਾ ਕਰੂੜਾ ਨਹੀਂ ਮਿਲਦਾ ਬੀਜੇਪੀ ਨਾਲ, ਪੰਜਾਬ ਬੀਜੇਪੀ ਨੂੰ ਲਿਆ ਕੇ ਕਦੀ ਲੈ ਕੇ ਆ ਹੀ ਨਹੀਂ ਸਕਦੀ। ਪੰਜਾਬ ਨੇ ਪੰਜਾਬੀ ਦੀ ਤਬੀਅਤ ਹੋਰ ਹੈ, ਸਾਡੀ ਸਾਡਾ ਕਰੈਕਟਰ ਹੋਰ ਹੈ, ਬੀਜੇਪੀ ਦਾ ਕਰੈਕਟਰ ਹੋਰ ਹੈ। ਪੰਜਾਬ ਤਾਂ ਘੱਟ ਗਿਣਤੀ ਰਾਖੀ ਕਰਨ ਵਾਲਾ ਸੂਬਾ ਹੈਗਾ, ਪੰਜਾਬ ਤਾਂ ਹਿੰਦੂ ਜਦੋਂ ਗੁਰੂ ਤੇਗ ਬਹਾਦਰ ਨੇ ਜਿਹੜੀ ਕੁਰਬਾਨੀ ਦਿੱਤੀ ਹੈਗੀ ਹੈ, ਇਹ ਥੋੜੀ ਕੋਈ ਹਿੰਦੂਆਂ ਦੀ ਗੱਲ ਸੀ, ਉਹ ਤਾਂ ਜਿਹੜੀ ਧਾਰਮਿਕ ਆਜ਼ਾਦੀ ਸੀ ਕਿਸੇ ਵਰਗ ਦੀ ਉਹਦੇ ਵਾਸਤੇ ਕੁਰਬਾਨੀ ਦਿੱਤੀ ਸੀਗੀ। ਪੰਜਾਬ ਤਾਂ ਰੱਖਿਅਕ ਹੈਗਾ ਹੈ ਘੱਟ ਗਿਣਤੀਆਂ ਦਾ, ਰੱਖਿਅਕ ਹੈਗਾ ਹੈ ਧਾਰਮਿਕ ਆਜ਼ਾਦੀਆਂ ਦਾ, ਤੇ ਇਹ ਜਿਹੜੀ ਬੀਜੇਪੀ ਹੈ ਜਿਹਦਾ ਇਹ ਬਣ ਗਿਆ ਮੈਂਬਰ, ਇਹ ਹੈਗੀ ਹੈ ਕੁਚਲਣ ਵਾਲੀ ਧਾਰਮਿਕ ਆਜ਼ਾਦੀਆਂ ਨੂੰ ਵੀ ਤੇ ਘੱਟ ਗਿਣਤੀਆਂ ਨੂੰ। ਕੈਪਟਨ ਸਾਹਿਬ ਨੇ ਬੀਜੇਪੀ ਬੰਦ ਕਰ ਲਈ, ਮਹਾਰਾਣੀ ਪ੍ਰਿੰਸੀਪਲ ਹਜੇ ਵੀ ਕਾਂਗਰਸ ਦੇ ਐਮ ਪੀ ਤੋਂ, ਉਹ ਤਾਂ ਮੌਕਾ ਪ੍ਰਸਤੀ ਹੈ ਜੀ, ਮਹਾਰਾਣੀ ਦੀ ਮੌਕਾ ਪ੍ਰਸਤੀ ਹੈਗੀ ਕਰਨ ਦੇ ਟੱਬਰ ਨਾ ਸ਼ੁਰੂ ਡਰਾਮੇ ਕਰਦਾ ਰਿਹਾ। ਅਹਿਮ ਸ਼ਬਦ ਅਬਦਾਲੀ ਵੇਲੇ ਵੀ ਨਹੀਂ ਸਮਝੌਤਾ ਕੀਤਾ, ਅੰਗਰੇਜ਼ਾਂ ਵੇਲੇ ਸਮਝੌਤਾ ਕੀਤਾ, ਫਿਰ ਕਾਂਗਰਸ ਨੂੰ ਸਮਝੌਤਾ ਕੀਤਾ, ਹੁਣ ਇਹ ਭਾਜਪਾ ਨੂੰ ਸਮਝੌਤਾ। ਇਹਨਾਂ ਨੇ ਆਪਣਾ ਫਾਇਦਾ ਦੇਖਣਾ ਕਿ ਕਿਵੇਂ ਈਡੀ ਦੇ ਕੇਸਾਂ ਨੂੰ ਬਚਣਾ ਹੈਗਾ, ਕਿਵੇਂ ਰਿਸ਼ਵਤ ਦੇ ਕੇਸਾਂ ਨੂੰ ਬਚਣਾ, ਕਿਵੇਂ ਜੇਲ੍ਹ ਨਹੀਂ ਜਾਣਾ ਹੈਗਾ, ਕਿਵੇਂ ਬਾਹਰਲੇ ਇੱਕ ਵਿਦੇਸ਼ੀ ਨਾਗਰਿਕ ਨੂੰ 3 ਸਾਲ ਆਪਣੇ ਮਹਿਲ ਚ ਰੱਖਣਾ ਹੈਗਾ, ਇਹ ਸਾਰਾ ਆਪਣੀ ਪਰਸਨਲ ਫਾਇਦਿਆਂ ਵਾਸਤੇ ਕਰਦੇ ਨੇ, ਇਹਦਾ ਨਾ ਪੰਜਾਬ ਨਾਲ ਕੋਈ ਹਿੱਤਾ ਹੈਗਾ, ਨਾ ਦੇਸ਼ ਨਾਲ, ਨਾ ਲੋਕਾਂ ਨਾਲ। ਪਰ ਅਮਰਿੰਦਰ ਨੋਟਿਸ ਵੀ ਜਾਈਡੀ ਜਾਂ ਸਤਰੀ ਨੂੰ ਭੇਜੇਗਾ ਬੜਾ ਅਮਰਿੰਦਰ ਸਾਹਿਬ ਨੂੰ, ਕਿਸ ਤਰ੍ਹਾਂ ਏਡੀ ਦੇ ਲਈ ਇਹ ਚਲਦੇ ਪਏ ਆ। ਇਹ ਤਾਂ ਕਾਂਗਰਸ ਨੇ ਜੋ ਦੇਖੋ ਜੋ ਕਾਂਗਰਸ ਜਿੱਥੇ ਅਕਾਲੀ ਛੱਡ ਕੇ ਗਏ ਸੀ ਕਰਪਸ਼ਨ ਨੂੰ, ਉਸ ਤੋਂ ਅੱਗੇ ਕਾਂਗਰਸ ਨੇ ਕਰਪਸ਼ਨ ਤੋਰੀ ਹੈ। ਲੋਕਾਂ ਨੂੰ ਆਸ ਸੀ ਕਿ ਰਾਜਾ ਆਊਗਾ ਤੇ ਕਰਪਸ਼ਨ ਠੱਲ ਪਊਗੀ, ਨਸ਼ਿਆਂ ਨੂੰ ਠੱਲ ਪਊਗੀ, ਮਾਫੀਆ ਨੂੰ ਠੱਲ ਪਊਗੀ, ਬੇਅਦਬੀ ਵਾਲੇ ਫੜੇ ਜਾਣਗੇ। ਪਰ ਕੈਪਟਨ ਨੇ ਕੁਛ ਵੀ ਨਹੀਂ ਕੀਤਾ, ਇਹਨਾਂ ਉਲਟਾ ਸਗੋਂ ਜਿੱਥੇ ਅਕਾਲੀ ਮਾਫੀਆ ਛੱਡ ਕੇ ਗਏ ਸੀਗੇ, ਚਾਹੇ ਸ਼ਰਾਬ ਮਾਫੀਆ, ਚਾਹੇ ਖੂਹ ਮਾਫੀਆ, ਚਾਹੇ ਨਸ਼ਾ ਮਾਫੀਆ, ਚਾਹੇ ਉਹ ਦੂਜੇ ਮਾਫੀਆ ਟਰਾਂਸਪੋਰਟ ਮਾਫੀਆ ਸੀਗਾ, ਉਹਨੂੰ ਅੱਗੇ ਵਧਾਇਆ ਨਾ ਕਿ ਉਹਨੂੰ ਕੰਮ। ਪੰਜਾਬ ਸਰਕਾਰ ਨੇ ਇੱਕ ਨਵਾਂ ਐਕਸ਼ਨ ਕੀਤਾ, ਜੇ ਕੋਈ ਪੈਲਸ ਤੋਂ ਵਿਆਹ ਤੋਂ ਦਾਰੂ ਪੀ ਕੇ ਬਾਹਰ ਨਿਕਲਣਾ ਤਾਂ ਚਲਾਨ ਕੱਟੇ ਹੋ ਨਾਲ ਦੀ। ਬਿਲਕੁਲ ਹਾਸੋਹੀਣੀਆਂ ਗੱਲਾਂ, ਬੇਵਕੂਫੀ ਵਾਲੀਆਂ ਗੱਲਾਂ ਹੈਗੀਆਂ, ਇਹਦਾ ਕੋਈ ਸਰਕਾਰ ਵੀ ਨਹੀਂ ਕਰਦੀ ਕਿ ਮੈਰਿਜ ਪੈਲਸ ਤੋਂ ਜੇ ਬੰਦਾ ਬਾਹਰ ਪੈਗ ਲਾ ਕੇ ਆਇਆ ਤਾਂ ਉਹਨੂੰ ਚਲਾਨ ਕੱਟਦੇ ਹੋ। ਜਿੱਥੇ ਕੰਮ ਕਰਨ ਉੱਥੇ ਕਰਦੇ ਨਹੀਂ ਹੈਗੇ, ਜਿੱਥੇ ਅਸਰਦਾਰ ਕਾਰਵਾਈ ਕਰਨੀ ਉਹ ਕਰਦੇ ਨਹੀਂ ਹੈਗੇ, ਉਲਟਾ ਮਜ਼ਾਕ ਫੁਕਰਾ ਪੰਥੀ ਜੀ ਜੋਕਰ ਬਣਾ ਕਰਦੇ ਨੇ। ਐਮਸੀ ਇਲੈਕਸ਼ਨ ਕਿੰਨਾ ਕੀ ਸੀ ਲਾਉਂਦਾ ਪੰਜਾਬ ਚ ਪਟਿਆਲੇ ਜਾਂ ਐਮਸੀ ਇਲੈਕਸ਼ਨ ਕੌਣ ਲੈ ਕੇ ਜਾਊਗਾ ਬੀਜੇਪੀ? ਆਮ ਤੌਰ ਤੇ ਜੇ ਕਦੋਂ ਕਾਂਗਰਸ ਸੀਗੀ, ਕਾਂਗਰਸ ਨੇ ਲੁੱਟੇ ਇਲੈਕਸ਼ਨ, ਜਦੋਂ ਅਕਾਲੀ ਸੀਗੇ ਅਕਾਲੀਆਂ ਲੁੱਟੇ ਹੈਗੇ, ਹੁਣ ਆਪ ਹੈਗੀ ਆਪ ਲੁੱਟੂ ਇਲੈਕਸ਼ਨ ਪੱਕਾ।